Hello, friends. Sat Shri Akal, dosto. Before we start, I want to congratulate Sandeep Singh for having a baby boy. ਕੱਲ ਉਹਨਾਂ ਦੇ ਮੁੰਡਾ ਹੋਇਆ ਹੈ ਸੋ ਸਾਰਿਆਂ ਨੂੰ ਬਹੁਤ ਮਤਲਬ ਸੰਦੀਪ ਸਿੰਘ ਨੂੰ ਬਹੁਤ ਮੁਬਾਰਕਾਂ Before we start, just give us 2 minutes and we'll be back. ਸਤਿ ਸ਼੍ਰੀ ਅਕਾਲ ਜੀ ਐਜ਼ ਆਈ ਹੁਣੀ ਦੱਸ ਕੇ ਹਟਿਆ ਸੀ ਜਿਵੇਂ ਮੈਂ ਸੰਦੀਪ ਸਿੰਘ ਹੀ ਇਜ਼ ਨਾਟ ਹੇਅਰ ਟੂਡੇ ਬਿਕਾਜ਼ ਸਾਡੇ ਪਰਿਵਾਰ ਦੇ ਵਿੱਚ ਸੰਦੀਪ ਸਿੰਘ ਦੇ ਬੇਟਾ ਹੋਇਆ ਆ ਹੀ ਇਜ਼ ਸਟਿਲ ਐਟ ਦ ਹਸਪੀਟਲ ਉਹਨਾਂ ਨੇ ਆਈ ਗੈਸ ਕੱਲ ਤੱਕ ਵਾਪਸ ਆਉਣਗੇ ਪਰ ਉਹਨੇ ਮੈਨੂੰ ਸਪੈਸ਼ਲੀ ਕਿਹਾ ਸੀ ਕਿ ਅੱਜ ਦਾ ਆਪਾਂ ਵੈਬੀਨਾਰ ਮਿਸ ਨਹੀਂ ਕਰਨਾ ਸਾਰਿਆਂ ਨੇ ਵੇਟ ਕਰ ਰਹੇ ਹੁੰਦੇ ਨੇ ਤੇ ਆਪਾਂ ਨੂੰ ਜਿਹੜੀ ਇਨਫੋਰਮੇਸ਼ਨ ਹੁੰਦੀ ਆ ਉਹ ਸਾਰੇ ਵੇਟ ਕਰਦੇ ਨੇ ਤੇ ਸਾਨੂੰ ਉਹ ਪੂਰੀ ਦੀ ਪੂਰੀ ਕਿਸੇ ਵੀ ਹਾਲਤ 'ਚ ਉਹਨਾਂ ਤੱਕ ਪਹੁੰਚਾਉਣੀ ਚਾਹੀਦੀ ਆ ਸੋ ਵੀ ਮੇਡ ਸ਼ੋਰ ਕਿ ਆਪਾਂ ਅੱਜ ਆਈਏ ਅਤੇ ਤੁਹਾਡੇ ਨਾਲ ਵਾਰਤਾਲਾਪ ਕਰੀਏ ਗੱਲਬਾਤ ਕਰੀਏ ਤੇ ਜਿਹੜੇ ਵੀ ਆਪਣੇ ਕੰਸਰਨਸ ਹੈਗੇ ਨੇ ਜਿਹੜਾ ਟੌਪਿਕ ਆਪਾਂ ਰੱਖਿਆ ਹੋਇਆ ਉਹਦੇ ਬਾਰੇ ਗੱਲਬਾਤ ਕਰੀਏ ਰਿਫਿਊਜ਼ਲਸ ਟੂ ਸਕਸੈਸ ਵਾਸ ਦ ਨੇਮ ਗਿਵਨ ਟੂ ਦਿਸ ਟੌਪਿਕ ਇਸ ਦੇ ਵਿੱਚ ਆਪਾਂ ਹਰੇਕ ਪ੍ਰਕਾਰ ਦੀ ਰਿਫਿਊਜ਼ਲਸ ਦੇ ਰਿਲੇਟਡ ਗੱਲ ਕਰਾਂਗੇ ਸਟੱਡੀ ਪਰਮਿਟਸ ਵਰਕ ਪਰਮਿਟਸ PR PNPs ਵਿਜ਼ਟਰ ਵੀਜ਼ਾ anything which is related to refusals we'll be discussing that in today's webinar ਆਪਾਂ ਬਹੁਤ ਵਾਰੀ ਸੁਣਦੇ ਹੈਗੇ ਆ ਕਿ ਸਾਡੀ ਵਿਜ਼ਟਰ ਵੀਜ਼ਾ ਦੀ ਰਿਫਿਊਜ਼ਲ ਆਈ ਹੈਗੀ ਆ ਤੇ ਆਫੀਸਰ ਨੇ ਮੈਂਸ਼ਨ ਕਰਤਾ ਹੈਗਾ ਅੰਡਰ ਸੈਕਸ਼ਨ 200 ਕਿ ਤੁਸੀਂ ਵਾਪਸ ਨਹੀਂ ਜਾਓਗੇ the foreign national will not leave Canada at the end of the stay ਇਹ ਸਭ ਤੋਂ ਕਾਮਨ ਸਾਨੂੰ ਦੇਖਣ ਜਾਂਦਾ ਹੈ ਇਹਦਾ ਮਤਲਬ ਕੀ ਹੁੰਦਾ ਆ what does it mean ਕਿ ਮੈਂ ਵਾਪਸ ਨਹੀਂ ਜਾਊਂਗਾ of course ਅਗਰ ਆਪਾਂ ਵਿਜ਼ਟਰ ਵੀਜ਼ਾ ਅਪਲਾਈ ਕਰ ਰਹੇ ਹਾਂ ਤੇ ਸਾਡੀ ਇੰਟੈਂਸ਼ਨ ਹੁੰਦੀ ਆ ਕਿ ਆਪਾਂ ਹਫਤਾ 10 ਦਿਨ 15 ਦਿਨ 2 ਮਹੀਨੇ ਕੈਨੇਡਾ ਘੁੰਮ ਫਿਰ ਕੇ ਆਪਾਂ ਵਾਪਸ ਜਾਵਾਂਗੇ ਜਦੋਂ ਇਮੀਗ੍ਰੇਸ਼ਨ ਨੂੰ ਇਹ ਡਾਊਟ ਹੁੰਦਾ ਹੈ ਕਿ ਦਿਸ ਪਰਸਨ ਇਜ਼ ਨਾਟ ਅ ਜੈਨੂਇਨ ਵਿਜ਼ਟਰ ਜਦੋਂ ਉਹਨਾਂ ਨੂੰ ਇਹ ਲੱਗਦਾ ਹੈ ਕਿ ਤੁਸੀਂ ਕੈਨੇਡਾ ਤਾਂ ਆ ਰਹੇ ਹੋ ਪਰ ਸ਼ਾਇਦ ਤੁਸੀਂ ਵਾਪਸ ਨਹੀਂ ਜਾਣਾ ਸ਼ਾਇਦ ਤੁਸੀਂ ਇੱਥੇ ਆ ਕੇ ਵਰਕ ਪਰਮਿਟ ਕਨਵਰਟ ਕਰਨ ਦੀ ਟਰਾਈ ਕਰੋਗੇ ਔਰ ਯੂ ਟਰਾਈ ਕਿ ਤੁਸੀਂ ਇੱਥੇ ਵਿਆਹ ਕਰਾ ਕੇ ਸੈਟਲ ਹੋਵੋਗੇ ਐਟ ਦੈਟ ਪੁਆਇੰਟ ਤੁਹਾਨੂੰ ਇਹੋ ਜਿਹੀ ਰਿਫਿਊਜ਼ਲ ਆ ਸਕਦੀ ਆ what can you do to avoid something like this make sure ਕਿ ਤੁਸੀਂ ਰੀਜ਼ਨਸ ਟੂ ਗੋ ਬੈਕ ਹਮੇਸ਼ਾ ਪ੍ਰੋਵਾਈਡ ਕੀਤੇ ਹੋਣ there are so many case studies ਜੋ ਤੁਸੀਂ ਪ੍ਰੋਵਾਈਡ ਕਰ ਸਕਦੇ ਹੋ ਅਗਰ ਤੁਹਾਡੀ ਇੱਕ ਰਿਫਿਊਜ਼ਲ ਇਸ ਬੇਸ ਤੇ ਆ ਗਈ ਤਾਂ ਇਹ ਮਤਲਬ ਨਹੀਂ ਹੁੰਦਾ ਕਿ ਤੁਸੀਂ ਨੈਕਸਟ ਟਾਈਮ ਫਿਰ ਤੋਂ ਅਪਲਾਈ ਨਹੀਂ ਕਰ ਸਕਦੇ ਤੇ ਇਹਦੇ ਰੀਜ਼ਨਿੰਗ ਨਹੀਂ ਦੇ ਸਕਦੇ ਅਗਰ ਤੁਸੀਂ ਰੀਜ਼ਨਿੰਗ ਦਿੱਤੀ ਸੀਗੀ ਕਿ ਮੇਰੀ ਇਹ ਜਿਹੜੀ ਰਿਫਿਊਜ਼ਲ ਹੈਗੀ ਆ ਉਹ ਪ੍ਰੋਪਰ ਨਹੀਂ ਆਈ I'm a genuine person ਮੈਂ ਸੱਚੀ ਵਾਪਸ ਮੁੜ ਕੇ ਆਣਾ ਤੁਸੀਂ ਅਪੀਲ ਵੀ ਪਾ ਸਕਦੇ ਹੋ ਕਿ ਇਹ ਰੀਜ਼ਨਸ ਮੈਂ ਤੁਹਾਨੂੰ ਦੱਸੇ ਸੀਗੇ ਤੇ ਮੈਂ ਇਹ ਰੀਜ਼ਨਸ ਕਰਕੇ ਫਿਰ ਵਾਪਸ ਜਾਊਂਗਾ ਮੇਰੇ ਕੋਲ ਇੰਡੀਆ ਜੈਨੂਇਨ ਜੌਬ ਹੈਗੀ ਆ I'm a student ਮੇਰੀ ਉੱਥੇ ਪੜ੍ਹਾਈ ਚੱਲਦੀ ਪਈ ਮੈਂ ਪੜ੍ਹਾਈ ਖਤਮ ਕਰਨੀ ਆ So there's so many things. I see a message from Harpal Sandhu. Open work permit ਬਾਰੇ ਦੱਸੋ ਕੁਝ ਤੁਹਾਡੀ ਕੰਪਨੀ ਦਾ ਕੀ success rate ਆ please tell me sir. That's a very good question Harpal ji. I would like to say that most of the applicants ਜਿਹੜੇ ਸਾਡੇ ਥਰੂ ਅਪਲਾਈ ਕਰਦੇ ਆ ਗੁਰੂ ਦੀ ਕਿਰਪਾ ਨਾਲ ਔਰ ਸਾਰੇ ਦੇ ਅਪਰੂਵਲਸ ਹੀ ਆਉਂਦੀਆਂ ਆ ਵਰਕ ਪਰਮਿਟ ਦੇ ਵਿੱਚ ਬਿਕਾਜ਼ ਆਫ ਦ ਪੈਂਡੇਮਿਕ ਜਿਨ੍ਹਾਂ ਨੇ ਪਿਛਲੇ ਸਾਲ ਅਕਤੂਬਰ ਨਵੰਬਰ ਦਸੰਬਰ ਦੀਆਂ ਵੀ ਫਾਈਲਾਂ ਲਾਈਆਂ ਹੋਈਆਂ ਹਜੇ ਤੱਕ ਉਹਨਾਂ ਦੇ ਰਿਜ਼ਲਟਸ ਨਹੀਂ ਆਏ ਆਪਾਂ ਉਹਨਾਂ ਦੀ ਵੇਟ ਕਰ ਰਹੇ ਹਾਂ ਲਾਸਟ ਈਅਰ ਬਹੁਤ ਸਲੋ ਸੀਗਾ ਰਿਜ਼ਲਟ ਆਣਾ ਉਸ ਤੋਂ ਪਿਛਲੇ ਸਾਲ ਦੀ ਗੱਲ ਕਰੀਏ ਤੇ ਵਿਦਿਨ 14 ਡੇਜ਼ 21 ਡੇਜ਼ ਸਾਡੇ ਅਪਰੂਵਲਸ ਆ ਰਹੇ ਸੀਗੇ so we were doing really good with that and we are still doing really good ਸਾਡੇ ਕੋਲ ਬਹੁਤ ਕਲਾਇੰਟਸ ਹੁੰਦੇ ਆ ਸਪਾਊਸਲ ਓਪਨ ਵਰਕ ਪਰਮਿਟ ਦੇ ਇਨਸਾਈਡ ਕੈਨੇਡਾ ਐਂਡ ਆਊਟਸਾਈਡ ਕੈਨੇਡਾ ਜਦੋਂ ਆਪਾਂ ਸਪਾਊਸਲ ਵਰਕ ਪਰਮਿਟ ਦੀ ਗੱਲ ਕਰ ਰਹੇ ਹਾਂ let me just say two things about this ਸਪਾਊਸਲ ਵਰਕ ਪਰਮਿਟ ਦੇ ਵਿੱਚ ਜਿਹੜੀਆਂ ਰਿਫਿਊਜ਼ਲਸ ਆਉਂਦੀਆਂ ਉਹ ਕਿਨ ਕਾਰਨਾਂ ਕਰਕੇ ਆ ਸਕਦੀਆਂ ਹੁੰਦੀਆਂ ਸਭ ਤੋਂ ਪਹਿਲਾ ਰੀਜ਼ਨ ਹੈਗਾ ਅਗੇਨ ਕਿ ਤੁਹਾਡੇ ਜਿਹੜਾ ਸਪਾਊਸ ਆ ਉਹ ਕੈਨੇਡਾ 'ਚ ਤੁਸੀਂ ਕੈਨੇਡਾ ਆ ਜਾਓਗੇ ਤੁਸੀਂ ਵਾਪਸ ਕਿਉਂ ਜਾਣਾ ਆ ਸੋ ਰੀਜ਼ਨ ਟੂ ਗੋ ਬੈਕ ਤੁਹਾਡੇ ਕੋਲ ਅਗਰ ਨਹੀਂ ਹੈਗਾ ਤੁਹਾਡੀ ਰਿਫਿਊਜ਼ਲ ਆ ਸਕਦੀ ਆ ਸੈਕੰਡ ਰੀਜ਼ਨ ਹੁੰਦਾ ਆ ਇਫ ਯੂ ਅਗਰ ਤੁਹਾਡਾ ਰਿਲੇਸ਼ਨ ਜਿਹੜਾ ਆ ਉਹ ਜੈਨੂਇਨ ਪ੍ਰੂਵ ਨਾ ਹੋ ਰਿਹਾ ਹੋਵੇ
ਸੋ ਤੁਸੀਂ ਤੁਹਾਡਾ ਵਿਆਹ 14 ਅਗਸਤ 2021 ਨੂੰ ਹੋਇਆ, ਤੁਹਾਡੇ ਸਪਾਊਸ ਦਾ ਵੀਜ਼ਾ ਜਿਹੜਾ ਸੀਗਾ ਉਹ 11 ਅਗਸਤ 2014 ਨੂੰ ਆਇਆ। ਹਾਊ ਕਮ ਤੁਸੀਂ ਉਸ ਤੋਂ ਪਹਿਲਾਂ ਵਿਆਹ ਨਹੀਂ ਕਰਾਇਆ ਸੀਗਾ? ਹਾਊ ਕਮ ਤੁਹਾਡੇ ਕੋਈ ਵੀ ਰਿਲੇਸ਼ਨਸ਼ਿਪ ਹਿਸਟਰੀ ਨਹੀਂ ਹੈਗੀ ਉਸ ਤੋਂ ਪਹਿਲਾਂ, ਤੇ ਅੱਜ ਜਦੋਂ ਵੀਜ਼ਾ ਆ ਗਿਆ ਉਸ ਤੋਂ ਬਾਅਦ ਤੁਸੀਂ ਅੱਜ ਵਿਆਹ ਕਰਾ ਲਿਆ ਹੈਗਾ? ਸੋ that's a concern. I'll be very concerned about this ਕਿ how come this is happening. ਕੀ ਪਤਾ ਤੁਹਾਡੇ ਪਹਿਲਾਂ engagement ਹੋਈ ਸੀਗੀ, ਤੁਸੀਂ ਉਹ ਮੈਂਸ਼ਨ ਕਰਨੀ ਚਾਹੀਦੀ ਹੈ ਤੁਹਾਨੂੰ ਕਿ ਹਾਂਜੀ ਵੀ I was engaged at date, ਤਾਂ ਹੁਣ ਤਾਂ 6 ਮਹੀਨੇ ਪਹਿਲਾਂ ਹੀ ਸੈੱਟ ਹੋ ਗਈ ਸੀਗੀ। So that means that we were already going to be married, we were already planning to get married on this date, ਤੇ ਹੁਣ ਵੀਜ਼ਾ ਆ ਗਿਆ। that has nothing to do with the fact ਕਿ ਸਾਡਾ ਵਿਆਹ ਤਾਂ ਪਹਿਲਾਂ ਹੀ ਧਰਿਆ ਹੁੰਦਾ, ਆਪਾਂ ਪਹਿਲਾਂ ਹੀ ਡੇਟ ਡਿਸਾਈਡ ਕੀਤੀ ਹੁੰਦੀ ਆ, ਹੈ ਨਾ। ਸੋ ਦੈਟਸ ਅ ਵੇ ਟੂ ਪ੍ਰੂਵ ਸਮਥਿੰਗ ਲਾਈਕ ਦਿਸ। ਥਰਡ ਰੀਜ਼ਨ ਜਿਹੜਾ ਰਿਫਿਊਜ਼ਲ ਦਾ ਆਉਂਦਾ ਕਿ ਤੁਸੀਂ ਫਾਈਨੈਂਸ਼ੀਅਲੀ ਸਟੇਬਲ ਨਹੀਂ ਹੈਗੇ। ਇਮੀਗ੍ਰੇਸ਼ਨ ਨੂੰ ਹਮੇਸ਼ਾ ਇਹ ਹੁੰਦਾ ਹੈ ਕਿ ਅਗਰ ਬੰਦਾ ਇੰਡੀਆ ਤੋਂ ਇੱਥੇ ਆ ਰਿਹਾ, ਕਿਸੇ ਵੀ ਕੰਟਰੀ, ਸ਼੍ਰੀਲੰਕਾ ਤੋਂ ਆ ਰਿਹਾ, if someone's coming from any country, if they do not have the financial facts to go with it, if they do not have enough funds to travel, how are they going to come to Canada, wait for a new job and support themselves, especially ਅਗਰ ਉਹਨਾਂ ਦਾ ਸਪਾਊਸ ਜਿਹੜਾ ਹੈਗਾ ਉਹ ਸਟੂਡੈਂਟ ਹੈਗਾ, because students are only allowed to work for 20 hours। ਉਹ ਪਹਿਲਾਂ ਇੱਕ ਤਾਂ ਆਪਣਾ ਖਰਚਾ ਚੱਕ ਰਹੇ ਨੇ, ਨਾਲ ਦੀ ਨਾਲ ਉਹ ਹੁਣ ਤੁਹਾਡਾ ਖਰਚਾ ਕਿਵੇਂ ਚੱਕਣਗੇ, ਹੈ ਨਾ। ਤੁਸੀਂ ਉੱਥੇ ਉਹਨਾਂ ਦੀ ਸਪੋਰਟ ਕਰਨ ਜਾ ਰਹੇ ਹੋ, ਨਾ ਕਿ ਉਹਨਾਂ ਨੇ ਤੁਹਾਨੂੰ ਸਪੋਰਟ ਕਰਨਾ ਹੈ। ਸੋ these are 3 big reasons ਜਿਹੜੇ ਤੁਸੀਂ ਉੱਥੇ ਰਿਪਲਾਈ ਕਰਨੇ ਹੁੰਦੇ ਆ ਟੂ ਮੇਕ ਸ਼ੋਰ ਕਿ ਤੁਹਾਡੀ ਜਿਹੜੀ ਫਾਈਲ ਹੈਗੀ ਆ ਉਹ ਸਟਰੋਂਗ ਰਵੇ ਅਤੇ ਉਹਨਾਂ ਨੂੰ ਰਿਫਿਊਜ਼ ਹੋਣ ਦੇ ਚਾਂਸਸ ਨਾ ਮਿਲਣ, ਉਹ ਅਪਰੂਵ ਹੋਵੇ। Coming back to the first topic that we were talking, visitor visas, because ਅੱਜ ਦੀ ਡੇਟ ਸਭ ਤੋਂ ਜ਼ਿਆਦਾ ਹੌਟ ਟੌਪਿਕ ਵਿਜ਼ਟਰ ਵੀਜ਼ਾ ਹੋਇਆ ਹੈ। ਜਿਵੇਂ ਹੀ ਅਨਾਊਂਸ ਹੋਇਆ ਸੀ ਕਿ ਹੁਣ ਵਿਜ਼ਟਰ ਵੀਜ਼ਾ ਸਟਾਰਟ ਹੋ ਗਏ ਨੇ, ਇੰਡੀਆ 'ਚ ਬਾਇਓਮੈਟ੍ਰਿਕਸ ਓਪਨ ਹੋ ਗਏ ਨੇ, ਤੇ ਬਾਇਓਮੈਟ੍ਰਿਕਸ ਦੀ ਰਿਕੁਐਸਟ ਜਿਹੜੀ ਆ ਰਹੀ ਹੈ ਉਹਨਾਂ ਨੂੰ ਅਪਾਇੰਟਮੈਂਟਸ ਮਿਲ ਰਹੀਆਂ ਹੁਣ ਤੋਂ 3 ਮਹੀਨੇ ਬਾਅਦ, until unless ਤੁਸੀਂ ਬੰਬੇ ਵਾਲੀ ਸਾਈਡ ਬਾਇਓਮੈਟ੍ਰਿਕਸ ਕਰਾਉਣ ਜਾ ਰਹੇ ਹੋ, ਜੋ ਕਿ ਤੁਹਾਨੂੰ ਵਿਦਿਨ ਅ ਮੰਥ ਮਿਲ ਰਹੀਆਂ ਨੇ। ਸੋ one of the biggest reasons ਜਿਹੜੀਆਂ ਵਿਜ਼ਟਰ ਵੀਜ਼ਾ ਰਿਫਿਊਜ਼ ਹੁੰਦੇ ਆ is especially during the pandemic। ਅਗਰ ਤੁਸੀਂ ਟਰੈਵਲ ਕਰ ਰਹੇ ਹੋ ਤੇ what's the reason for your travel? ਅੱਜ ਦੀ ਡੇਟ ਵਿੱਚ ਜਦੋਂ ਕਿ ਆਪਣੇ ਪੈਂਡੇਮਿਕ ਦਾ ਇੰਨਾ ਜ਼ਿਆਦਾ ਦੌਰ ਚੱਲਦਾ ਪਿਆ, ਪੈਂਡੇਮਿਕ ਦੇ ਵਿੱਚ ਟਰੈਵਲ ਹਰੇਕ ਕੰਟਰੀ ਆ ਕਹਿ ਰਹੀ ਹੈ ਕਿ ਅਗਰ ਤੁਹਾਨੂੰ ਨਹੀਂ ਲੋੜ ਤੇ ਉੱਥੇ ਬੈਠੇ ਰਹੋ, ਤੁਹਾਨੂੰ ਇਹੋ ਜਿਹਾ ਕਿਹੜਾ ਐਸੈਂਸ਼ੀਅਲ ਕੰਮ ਆ ਜੋ ਤੁਸੀਂ ਕੈਨੇਡਾ ਆ ਕੇ ਕਰਨਾ ਹੈ, ਜਿਹੜੇ ਕਿ ਬੋਰਡਰਸ ਬੰਦ ਨੇ, ਤੁਸੀਂ ਘੁੰਮ ਫਿਰ ਤਾਂ ਸਕਦੇ ਨਹੀਂ ਹੋ, ਦੇयर ਇਜ਼ ਸੋ ਮੈਨੀ ਲਿਮਿਟੇਸ਼ਨਸ ਕਿ ਕਿੰਨਾ ਘੁੰਮਣਾ ਹੈ, ਕਿੰਨੀ ਗੈਦਰਿੰਗ ਰੱਖ ਸਕਦੇ ਹੋ। ਵਿਆਹ ਦੇ ਵਿੱਚ 50 ਬੰਦਾ 100 ਬੰਦੇ ਤੋਂ ਜ਼ਿਆਦਾ ਨਹੀਂ ਇਕੱਠਾ ਹੋ ਸਕਦਾ। ਸੋ what is your reason to come to Canada? If you have a very genuine reason, ਤੁਸੀਂ ਆਪਣੇ ਭਰਾ ਭੈਣ ਨੂੰ ਮਿਲਣ ਆਉਣਾ ਜੋ PR ਸਿਟੀਜ਼ਨਸ ਨੇ, ਤੁਸੀਂ ਆਪਣੇ ਪੇਰੈਂਟਸ ਨੂੰ ਬੁਲਾ ਰਹੇ ਹੋ ਜੋ ਕਿ ਅਗਰ ਤੁਸੀਂ ਸਟੂਡੈਂਟ ਹੋ ਜਾਂ ਵਰਕ ਪਰਮਿਟ ਤੇ ਹੋ, ਯੂ ਆਰ ਮਿਸਿੰਗ ਯੋਰ ਪੇਰੈਂਟਸ, ਤੁਹਾਨੂੰ 2 ਸਾਲ ਤੋਂ ਉੱਪਰ ਹੋ ਗਿਆ ਹੈ ਐਂਡ ਯੂ ਆਰ ਫੀਲਿੰਗ ਹੋਮ ਸਿਕ, ਹੈ ਨਾ। these are some of the reasons that you can use ਕਿ ਹਾਂਜੀ ਜੀ I need to invite them because ਮੈਂ ਜਾਊਂਗਾ ਤਾਂ ਮੇਰੇ ਇੱਥੇ ਦਾ ਸਟੇਟਸ ਇਫੈਕਟ ਹੋਊਗਾ। ਮੈਂ ਅਗਰ ਇੰਡੀਆ ਚਲੇ ਗਿਆ, ਪਤਾ ਨਹੀਂ ਬੋਰਡਰਸ ਕਲੋਜ਼ ਹੋ ਗਏ, ਮੇਰਾ ਵਰਕ ਪਰਮਿਟ ਦਾ 3 ਸਾਲ ਜਿਹੜਾ ਮਿਲਿਆ ਉਹਦੇ ਵਿੱਚੋਂ 6 ਮਹੀਨੇ 8 ਮਹੀਨੇ ਵੇਸਟ ਹੋ ਜਾਣਗੇ ਐਂਡ I will not be able to convert this work permit into the further steps that I want to take। ਮੇਰਾ ਜੋ ਫਿਊਚਰ ਪਲੈਨਿੰਗ ਹੈਗੀ ਉਹ ਸਾਰੀ ਇਫੈਕਟ ਹੁੰਦੀ ਆ ਐਂਡ those are some reasons why I really want ਕਿ ਮੈਂ ਉਹਨਾਂ ਨੂੰ ਇੱਥੇ ਬੁਲਾ ਕੇ ਆਪਣੀ ਫਾਈਲ ਨੂੰ ਕੰਟੀਨਿਊ ਰੱਖਾਂ। So those are some things that you really need to keep in mind. Most of the refusals that we see ਉਹ ਹੁੰਦੀਆਂ ਆ ਅੰਡਰ ਦ ਬੈਲਟ ਆਫ 179। ਅਗਰ ਆਪਾਂ ਵਿਜ਼ਟਰ ਦੀ ਦੇਖੀਆਂ, ਜਿੰਨੀਆਂ ਵੀ ਵਿਜ਼ਟਰ ਦੀਆਂ ਆਉਂਦੀਆਂ ਆ 179 A B C, ਤੁਸੀਂ ਹਮੇਸ਼ਾ ਉਹ ਕੋਡਸ ਪੇ ਦੇਖਦੇ ਹੋ IRPR ਤੇ, ਐਂਡ ਪੀਪਲ ਆਰ ਆਲਵੇਜ਼ ਕੰਸਰਨਡ ਇਹ 179 ਹੈ ਕੀ ਚੀਜ਼, what is this 179 ਜਿਹਦੇ ਉੱਪਰ ਰਿਫਿਊਜ਼ਲ ਦੇ ਰਹੇ ਨੇ ਉਹ, ਰਾਈਟ। ਸੋ 179 is basically a IRPR ਨੰਬਰ ਜਿਹਦੇ ਥਰੂ ਉਹਨਾਂ ਨੇ ਰੂਲਸ ਐਂਡ ਰੈਗੂਲੇਸ਼ਨਸ ਬਣਾਇਆ ਕਿ ਅਗਰ ਤੁਹਾਡੀਆਂ ਇਹ ਚੀਜ਼ਾਂ ਨਹੀਂ ਨੇ ਤਾਂ ਤੁਹਾਡੀ ਰਿਫਿਊਜ਼ਲ ਆ ਸਕਦੀ ਆ। ਸੋ ਤੁਸੀਂ ਉਹ ਸਾਰੇ ਪੁਆਇੰਟਸ ਨੂੰ ਅਗਰ ਪ੍ਰੋਪਰਲੀ ਡਿਸਕ੍ਰਾਈਬ ਕਰਦੇ ਹੋ ਆਪਣੀ ਉਸ 'ਚ ਤੇ ਤੁਹਾਡੇ ਰਿਫਿਊਜ਼ਲ ਦੇ ਚਾਂਸਸ ਘੱਟ ਜਾਂਦੇ ਆ। I see a message here from Madhu ji. It says, sir, I visited Australia 2 times for entertainment visa, but I have 3 refusals for Canada. Now my husband is there. I want to meet him. Can I apply for visitor visa? Madhu ji, ਤੁਹਾਡੇ ਸਪਾਊਸ ਦਾ ਸਟੇਟਸ ਕੀ ਹੈ ਕੈਨੇਡਾ ਵਿੱਚ? Is he a student? Is he on work permit? ਕੀ ਉਹ PR ਨੇ? Depending upon that, it's gonna be ਕਿ ਤੁਸੀਂ ਹੁਣ ਅਗਲਾ ਕੀ ਸਟੈਪ ਚੱਕੋ। ਵਿਜ਼ਟਰ ਵੀਜ਼ਾ ਅਪਲਾਈ ਕਰੋ ਕਿ ਤੁਸੀਂ PR ਦੀ ਫਾਈਲ ਲਗਾਓ, ਸਪਾਊਸਲ ਵਰਕ ਪਰਮਿਟ ਦੀ ਫਾਈਲ ਲਗਾਓ। ਦੇयर ਸੋ ਮੈਨੀ ਆਪਸ਼ਨਸ that you have। ਅਗਰ ਸਪਾਊਸਲ PR ਦੀ ਫਾਈਲ ਲਗਾਈ ਹੈ ਉਹਦੇ ਨਾਲ ਨਾਲ ਤੁਸੀਂ ਵਿਜ਼ਟਰ ਵੀਜ਼ਾ ਦੀ ਫਾਈਲ ਵੀ ਲਗਾ ਸਕਦੇ ਹੋ, ਈਵਨ ਦੋ ਕਿ ਉਹਦਾ ਟਾਈਮ ਪੀਰੀਅਡ ਅੱਜ ਦੀ ਰੇਟ ਥੋੜਾ ਜ਼ਿਆਦਾ ਚੱਲ ਰਿਹਾ ਆ। ਬਟ that is one option given by CIC due to the pandemic ਕਿ ਤੁਸੀਂ ਅਗਰ ਹਸਬੈਂਡ ਵਾਈਫ ਇੱਕ ਦੂਜੇ ਤੋਂ ਦੂਰ ਹੋ ਤੇ ਤੁਸੀਂ ਇਸ ਤਰੀਕੇ ਨਾਲ ਆਪਣੇ ਆਪ ਨੂੰ ਮਿਲ ਸਕਦੇ ਹੋ ਤੇ ਆਪਣੇ ਆਪ ਨੂੰ ਕੈਨੇਡਾ ਬੁਲਾ ਸਕਦੇ ਹੋ। ਸੋ ਯੈਸ, I am very sure ਕਿ ਤੁਸੀਂ ਅਪਲਾਈ ਕਰ ਸਕਦੇ ਹੋ, ਬਟ ਡਿਪੈਂਡਸ ਕਿ ਤੁਹਾਡੇ
ਕੀ ਸਟੇਟਸ ਹੈ ਸਪਾਊਸ ਦਾ। Next, I see here कि ਇੱਥੇ ਕਾਫੀ ਜ਼ਿਆਦਾ messages ਆ ਰਹੇ, so I'm going to start going over the messages first, and then I'll start with the work permit topic. So I see Iqbal Rao. Sat Shri Akal ji, Iqbal ji, hi, how are you doing today? Maninder Maninder ji, Sat Shri Akal, ਤੁਸੀਂ ਸਿਰਫ ਆਪਣਾ ਨਾਮ ਹੀ ਮੈਂਸ਼ਨ ਕੀਤਾ ਆ। I see Jinder Singh, sir ji, farm worker visa bare dasso ji. That's a separate topic. We'll be discussing about this in the coming weeks. But farm work visa ਜਿਹੜਾ ਹੁੰਦਾ ਹੈ ਉਹਦੀ ਜੋ requirements ਹੁੰਦੀਆਂ ਉਹਦੇ are very basic। ਉਸਦੇ ਵਿੱਚ ਕੋਈ ਵੀ ਇਹੋ ਜਿਹੀ requirement ਨਹੀਂ ਹੁੰਦੀ ਕਿ ਕੋਈ ਨਹੀਂ meet ਕਰ ਸਕਦਾ। ਤੁਸੀਂ +2 ਕੀਤੀ ਹੈ, ਇੰਡੀਆ 'ਚ farming ਕਰ ਰਹੇ ਹੋ, IELTS ਨਹੀਂ ਕੀਤਾ ਹੋਇਆ, ਤੁਹਾਡੇ ਕੋਲ employer ਹੈਗਾ ਜੋ ਤੁਹਾਨੂੰ ਬੁਲਾ ਰਿਹਾ ਹੈਗਾ, ਉਹਨਾਂ ਨੂੰ ਇੱਥੇ ਬੰਦਿਆਂ ਦੀ ਲੋੜ ਹੈਗੀ ਆ farming ਵਾਸਤੇ, and you can qualify for that. There is no specific requirements ਕਿ ਤੁਹਾਨੂੰ ਬਹੁਤ ਕੁਝ ਕਰਨਾ ਪੈਂਦਾ, ਬਸ ਤੁਸੀਂ ਅਗਰ genuine farmer ਹੋ ਤੇ ਤੁਸੀਂ ਇਸ 'ਚ qualify ਹੋ ਸਕਦੇ ਹੁੰਦੇ ਹੋ। ਅਗਰ ਆਪਾਂ ਹੁਣ ਗੱਲ ਕਰੀਏ work permit ਦੇ ਰਿਲੇਟਡ, spousal work permit is one of the things ਜੋ ਸਭ ਤੋਂ commonly ਬੰਦੇ ਦੇ ਦਿਮਾਗ 'ਚ ਆਉਂਦੀ ਆ ਕਿ ਆਪਾਂ ਇੰਡੀਆ ਬੈਠੇ ਆ, ਮੇਰਾ spouse ਕੈਨੇਡਾ ਵਿੱਚ ਆ, ਉਹ ਸਟੂਡੈਂਟ ਹੈਗੇ ਆ, ਆਪਾਂ ਕੈਨੇਡਾ ਆਉਣਾ ਚਾਹੁੰਦੇ ਆ on the basis ਕਿ ਮੇਰਾ spouse ਪੜ੍ਹਾਈ ਕਰ ਰਿਹਾ, ਉਹਨੂੰ ਸਪੋਰਟ ਚਾਹੀਦੀ ਹੈਗੀ ਆ। As discussed earlier, ਉਹਦੇ 'ਚ 3 ਚੀਜ਼ਾਂ ਚੈੱਕ ਕੀਤੀਆਂ ਜਾਂਦੀਆਂ। ਸਭ ਤੋਂ ਪਹਿਲੀ ਚੀਜ਼ ਉਸਦੇ ਵਿੱਚ ਇਹ ਦੇਖੀ ਜਾਂਦੀ ਹੈ ਕਿ ਤੁਹਾਡਾ ਆਪਣਾ ਫਾਈਨੈਂਸ਼ੀਅਲ ਬੈਕਗਰਾਉਂਡ ਕਿੰਨਾ ਸਟਰੋਂਗ ਹੈਗਾ, ਤੁਸੀਂ ਇੰਡੀਆ 'ਚ ਕੀ ਕਰ ਰਹੇ ਹੈਗੇ ਹੋ, ਕੀ ਤੁਸੀਂ ਜੌਬ ਕਰ ਰਹੇ ਹੋ, ਤੁਸੀਂ ਅਗਰ ਫਾਰਮਿੰਗ ਕਰ ਰਹੇ ਹੋ, ਤੁਹਾਡੀ ਡੇਅਰੀ ਫਾਰਮਿੰਗ ਹੈਗੀ ਆ, ਤੁਹਾਡੇ ਆਪਣੇ ਫੰਡਸ ਜਨਰੇਟ ਕਿੰਨੇ ਕਰ ਰਹੇ ਹੋ। These are few things that they always want to see, and on the basis of that ਤੁਹਾਡੀ ਅਗਲੀ ਫਾਈਲ ਚੱਲਦੀ ਆ। ਸੈਕੰਡ ਥਿੰਗ ਉਹ ਦੇਖਦੇ ਆ ਕਿ ਤੁਹਾਡਾ ਰਿਲੇਸ਼ਨ ਕਿੰਨਾ ਜੈਨੂਇਨ ਹੈਗਾ, ਕਿੰਨਾ ਤੁਸੀਂ ਇੱਕ ਦੂਜੇ ਦੇ ਨਾਲ ਗੱਲਬਾਤ ਕਰ ਰਹੇ ਹੋ, ਵਿਆਹ ਹੋਣ ਤੋਂ ਬਾਅਦ ਚੋਂ ਕਿੱਥੇ ਕਿੱਥੇ ਘੁੰਮਣ ਗਏ ਹੋ, ਕਿਹੜੇ ਫੈਮਿਲੀ ਮੈਂਬਰਸ ਨੂੰ ਤੁਸੀਂ ਦੱਸਿਆ ਹੋਇਆ ਤੁਹਾਡਾ ਵਿਆਹ ਹੋਇਆ ਆ, ਸੋਸ਼ਲ ਮੀਡੀਆ 'ਚ ਤੁਸੀਂ ਕਿੰਨਾ ਕੁ ਆਪਣੇ ਆਪ ਨੂੰ ਅਪਡੇਟ ਕੀਤਾ ਹੋਇਆ ਕਿ ਤੁਹਾਡਾ ਜੈਨੂਇਨ ਮੈਰਿਜ ਹੈਗੀ ਆ। ਤੁਹਾਡਾ ਜਿਹੜਾ ਸਪਾਊਸ ਹੈਗਾ ਜੋ ਸਟੂਡੈਂਟ ਹੈ ਇੱਥੇ, ਉਹ ਇਜ਼ ਦਾ ਪਰਸਨ ਅ ਫੁੱਲ ਟਾਈਮ ਸਟੂਡੈਂਟ, ਕੀ ਉਹ ਪ੍ਰੋਪਰਲੀ ਪੜ੍ਹਾਈ ਕਰਦੇ ਪਏ ਨੇ, ਉਹਨਾਂ ਨੇ ਇੱਥੇ ਆ ਕੇ ਕਿਤੇ ਪੜ੍ਹਾਈ ਤਾਂ ਨਹੀਂ ਛੱਡਤੀ। ਅਗਰ ਛੱਡਤੀ ਹੈ ਤੇ ਯੂ ਡੂ ਨਾਟ ਕੁਆਲੀਫਾਈ, ਤੁਸੀਂ ਸਪਾਊਸਲ ਵਰਕ ਪਰਮਿਟ ਅਪਲਾਈ ਕਰਨ ਲਈ ਕੁਆਲੀਫਾਈ ਨਹੀਂ ਹੁੰਦੇ। ਅਗਰ ਤੁਸੀਂ ਟੈਂਪਰੇਰੀ ਵਰਕ ਪਰਮਿਟ ਟੈਂਪਰੇਰੀ ਸਟੂਡੈਂਟ ਬਣ ਗਏ ਹੋ, ਲੈਟਸ ਸੇ ਕਿ ਤੁਹਾਨੂੰ 4 ਕੋਰਸਿਸ ਲੈਣ ਦੀ ਲੋੜ ਸੀਗੀ ਪਰ ਤੁਸੀਂ ਸਿਰਫ 2 ਲੈ ਪਾਏ ਬਿਕੋਜ਼ ਤੁਹਾਡਾ ਸਕੈਜੂਅਲ ਬਹੁਤ ਟਾਈਟ ਸੀਗਾ ਤੇ ਤੁਹਾਨੂੰ ਲੱਗਿਆ ਕਿ 4 ਸਬਜੈਕਟ ਮੇਰੇ ਤੋਂ ਪੜ੍ਹ ਨਹੀਂ ਹੋਣੇ। ਹੁਣ ਬਿਕੋਜ਼ ਤੁਸੀਂ ਫੁੱਲ ਟਾਈਮ ਸਟੂਡੈਂਟ ਨਹੀਂ ਹੈਗੇ ਹੋ, you would not qualify to bring your spouse into Canada. Those are few things that you always need to keep in mind ਕਿ ਹਮੇਸ਼ਾ ਆਪਾਂ ਜਦੋਂ ਵੀ ਅਪਲਾਈ ਕਰਨਾ, we need to make sure ਕਿ ਆਪਣਾ ਸਪਾਊਸ ਫੁੱਲ ਟਾਈਮ ਸਟੂਡੈਂਟ ਰਹੇ। ਥਰਡ, ਉਹਨਾਂ ਦਾ ਸਟੇਟਸ ਕੈਨੇਡਾ 'ਚ ਖੁਦ ਤਾਂ ਖਤਮ ਹੋਣ ਤੇ ਨਹੀਂ ਆ ਰਿਹਾ, ਅਗਰ ਉਹਨਾਂ ਦਾ ਹੀ ਅਗਲੇ ਮਹੀਨੇ ਸਟੱਡੀ ਪਰਮਿਟ ਖਤਮ ਹੋ ਰਿਹਾ ਤੇ ਹਜੇ ਕਨਫਰਮ ਨਹੀਂ ਹੈਗਾ ਕਿ ਉਹਨਾਂ ਨੂੰ ਵਰਕ ਪਰਮਿਟ ਅੱਗੇ ਮਿਲਣਾ ਹੈ ਕਿ ਨਹੀਂ ਮਿਲਣਾ, that's a big concern. Will that person be eligible to invite you to Canada? Because ਜਿਵੇਂ ਹੀ ਵਰਕ ਪਰਮਿਟ ਤੇ ਆ ਗਏ ਤੁਹਾਨੂੰ NOC OAB ਦੀ ਜੌਬ ਸ਼ੋ ਕਰਨੀ ਪਊਗੀ ਆਪਣੇ ਸਪਾਊਸ ਨੂੰ ਜਿਹੜਾ ਵਿਦਨ ਕੈਨੇਡਾ ਹੈਗਾ। ਸੋ ਪਹਿਲਾਂ ਉਸ ਲੈਵਲ ਦੀ ਜੌਬ ਦਾ ਇੰਤਜ਼ਾਮ ਕਰੋ, ਉਹਦਾ ਮਿਹਨਤ ਕੀਤੀ ਹੋਵੇ। ਤੁਸੀਂ ਐਜ਼ ਅ ਸਟੂਡੈਂਟ ਅਗਰ 20 ਘੰਟੇ ਕਿਤੇ ਕੰਮ ਕਰ ਰਹੇ ਹੋ ਤੇ ਉਹ EMPLOYER ਤੁਹਾਡੇ ਤੋਂ ਖੁਸ਼ ਹੈਗਾ, ਉਹ ਤੁਹਾਨੂੰ ਪ੍ਰਮੋਟ ਕਰਨ ਨੂੰ ਵਿਲਿੰਗ ਹੈਗਾ, ਨਾਓ ਦੈਟ ਇਜ਼ ਅ ਵੇ ਕਿ ਤੁਸੀਂ ਈਵਨ ਵਰਕ ਪਰਮਿਟ ਤੇ ਆ ਕੇ ਵੀ ਐਲੀਜੀਬਲ ਰਹੋਗੇ ਆਪਣੇ ਸਪਾਊਸ ਨੂੰ ਬੁਲਾਉਣ ਨੂੰ। ਸੋ ਦੈਟ ਇਜ਼ ਵਨ ਆਫ ਦ ਬਿਗੇਸਟ ਕੰਸਰਨਸ ਦੈਟ ਯੂ ਹੈਵ ਟੂ ਆਲਵੇਜ਼ ਕੀਪ ਇਨ ਮਾਈਂਡ ਕਿ ਮੇਰਾ ਸਪਾਊਸ ਜਿਹੜਾ ਹੈਗਾ ਉਹਦਾ ਆਪਣਾ ਸਟੇਟਸ ਜੋ ਕੈਨੇਡਾ ਵਿੱਚ ਹੈਗਾ ਉਹਨੂੰ ਕਿੰਨਾ ਸਟਰੋਂਗ ਮੈਂ ਰੱਖ ਸਕਦਾ ਅਤੇ ਉਹਨੂੰ ਕਿਸੇ ਵੀ ਹਾਲਤ 'ਚ ਆਪਾਂ ਵੀਕ ਨਾ ਕਰੀਏ। Iqbal Rao, I'm running my business in UAE, planning to invest in Canada for PR. Please guidance, what should I do? So there's so many investor categories that you can qualify under. ਤੁਹਾਡਾ IELTS, would you be able to do IELTS? ਤੁਹਾਡੀ education ਕੀ ਹੈ, ਤੁਸੀਂ ਕਿਸ ਚੀਜ਼ ਦਾ business run ਕਰ ਰਹੇ ਹੋ। I would really highly recommend Iqbal ji ਕਿ ਅਗਰ ਤੁਸੀਂ if you book an appointment with me, go to the website bramptonconsultancy.com and I'll be more than happy to spend at least 40-45 minutes, look into your status and see what we can do about your file. My TRV expired. I did not visit due to pandemic. Should I renew it? May refused due to pandemic. Please guide. So if you already had a TRV, if you already had a visitor visa in Canada and ਤੁਸੀਂ ਉਹਦਾ visit ਨਹੀਂ ਕੀਤਾ, should you renew it? ਬਿਲਕੁਲ, ਅਗਰ on the same grounds ਜੋ ਤੁਸੀਂ ਪਹਿਲਾਂ ਕੀਤਾ ਸੀਗਾ due to pandemic,
maybe wait for a while and then apply, but it should not be a problem. ਤੁਸੀਂ ਉਹ ਕਰ ਸਕਦੇ ਹੋ, ਤੁਹਾਨੂੰ ਪ੍ਰੋਬਲਮ ਨਹੀਂ ਆਣੀ ਚਾਹੀਦੀ ਉਸ ਚੀਜ਼ ਵਿੱਚ। ਠੀਕ ਹੈ ਜੀ। So going forward, discussing about the permanent residency refusals. A lot of people apply for express entry, and what they do is they take help from their friends and family to apply without the right knowledge. ਸੋ ਜਿਹੜੇ ਤੁਹਾਡੇ ਫਰੈਂਡਸ ਫੈਮਿਲੀ ਹੁੰਦੇ ਆ ਉਹਨਾਂ ਨੇ ਤਾਂ ਐਕਚੁਅਲੀ ਆਪਣੀ ਫਾਈਲ ਕਿਸੇ ਕੰਸਲਟੈਂਟ ਥਰੂ ਫਾਈਲ ਲਗਾਈ ਹੁੰਦੀ ਹੈ ਤੇ ਉਹਨਾਂ ਕੋਲ ਸਿਰਫ ਤੇ ਸਿਰਫ ਚੈੱਕਲਿਸਟ ਹੁੰਦੀ ਆ ਆਪਣੇ ਅੱਗੇ। ਉਹ ਚੈੱਕਲਿਸਟ ਦੇਖ ਕੇ ਹੀ ਤੁਹਾਨੂੰ ਗਾਈਡ ਕਰਦੇ ਰਹਿੰਦੇ, ਤੁਸੀਂ ਇਹ ਡਾਕੂਮੈਂਟ ਲਗਾ ਦਿਓ, ਉਹ ਡਾਕੂਮੈਂਟ ਲਗਾ ਦਿਓ। ਐਂਡ ਇਵੈਂਚੁਅਲੀ ਜਦੋਂ ਤੁਹਾਡਾ ਫੋਰਨ ਸਕਿਲਡ ਵਰਕਰ ਦਾ ਡਰਾ ਨਿਕਲਦਾ 470 472, ਤੁਸੀਂ ਫਾਈਨਲੀ ਪਿਕ ਹੁੰਦੇ ਹੋ ਉਸ ਦੇ ਵਿੱਚ। ਐਂਡ ਵਨਸ ਯੂ ਸਬਮਿਟਡ, ਕਈ ਵਾਰੀ ਰਿਫਿਊਜ਼ਲ ਆ ਜਾਂਦੀ ਹੈ ਕਿ ਤੁਹਾਡੇ ਫਾਈਨੈਂਸ਼ੀਅਲਸ ਪੂਰੇ ਨਹੀਂ ਸੀ। ਨਾਓ ਯੂ ਯੂਜ਼ ਦ ਸੇਮ ਫਾਈਨੈਂਸ਼ੀਅਲਸ ਜੋ ਤੁਹਾਡੇ ਫਰੈਂਡ ਨੇ ਲਗਾਏ ਸੀਗੇ, ਪਰ ਤੁਹਾਨੂੰ ਉਹਨਾਂ ਨੇ ਕਹਿਤਾ ਕਿ ਤੁਹਾਡੇ ਕੰਪਲੀਟ ਨਹੀਂ ਹੈਗੇ ਬਿਕਾਜ਼ ਉਹ ਰੈਗੂਲਰਲੀ ਅਪਡੇਟ ਹੁੰਦੇ ਆ, but because you were not using a consultant or someone who had proper knowledge. I'm not saying you have to use a consultant, but make sure you use your own knowledge first. ਤੁਸੀਂ ਖੁਦ ਉਹ ਚੀਜ਼ ਨੂੰ ਖੁਦ ਪੜੋ, ਇੱਕ ਇੱਕ ਸਟੈਪ ਚੈੱਕ ਕਰੋ, and then only once you're sure ਕਿ ਤੁਸੀਂ ਉਹਨੂੰ ਖੁਦ ਕਰ ਸਕਦੇ ਹੋ, only then do it. If you're not concerned about this, ਅਗਰ ਤੁਸੀਂ ਕਿਸੇ ਹੋਰ ਦੇ ਉੱਪਰ ਡਿਪੈਂਡ ਹੋ ਕੇ ਆਪਣੀ ਫਾਈਲ ਲਗਾਉਂਦੇ ਪਏ ਹੋ, then it's wrong. Then you should be using a consultant who knows what they're doing. You should be using a licensed consultant, not a ghost consultant for sure. Someone who has done the education, who can actually make sure that your application ਜਿਹੜੀ ਹੈਗੀ ਹੈ ਜਦ ਤੱਕ properly fully ready ਨਹੀਂ ਹੈਗੀ submit ਨਾ ਕੀਤੀ ਜਾਵੇ, ਨਾ ਕਿ ਹੈ ਕਿ ਅੱਜ ਹੀ draw ਹੈ ਕੱਲ ਹੀ submit ਕਰ ਦਿਓ ਤੇ you do not use the full 60 days time frame given to you, which is very important. Make sure you use as much time as you have to make sure each and every document that goes to immigration is proper, has all the requirements that were asked from you, and you do not miss a single document. Okay? So one of the biggest reasons I see the refusals in express entry is financials nahi add kite. Second, west ਕਰਾਈ ਹੁੰਦੀ ਆ ਪਰ ਉਹ west proper ਨਹੀਂ ਹੁੰਦੀ, immigration purposes ਦੀ ਨਹੀਂ ਕਰਾਈ ਹੁੰਦੀ, ਉਹ file refuse ਨਹੀਂ ਹੁੰਦੀ, file ਵਾਪਸ ਆ ਜਾਂਦੀ ਆ, and then you have to reapply. But how do you know ਕਿ ਜਿਹੜਾ next draw ਆਊਗਾ ਉਹ ਜਿੱਥੇ ਤੁਹਾਡਾ ਕੱਟ ਆਫ ਸੀਗਾ ਉੱਥੇ ਹੀ ਆਊਗਾ? Always feel free to contact us so that we can guide you if you qualify under any PR options or a PNP program through which you can become a permanent resident. There's so many PNPs. PNPs have their own requirements. Basic ਜਿਹੜੀ ਸਭ ਤੋਂ common, ਸਭ ਤੋਂ ਜ਼ਿਆਦਾ ਬੰਦੇ apply ਕਰਦੇ Saskatchewan PNP. Saskatchewan the in-demand list ਆ. If you qualify under that list, there's a 99% chance that you would qualify and become a permanent resident in the coming years. But how do you know कि वो point system ਜਿਹੜਾ ਹੈਗਾ you qualify, ਤੁਹਾਡੀਆਂ job duties qualify ਹੋ ਰਹੀਆਂ? That is where a consultant comes in to guide you how and where is the flaw in your file. I see there is a message here. I have 2 years experience as a barber line from New Zealand. Can I get a work visa? If you have an employer in Canada who's looking for a barber, then yes, you can. But it's not one of those things ki when you apply for LMI, there's a big misconception going around ਕਿ ਤੁਹਾਨੂੰ ਸਿਰਫ LMI ਚਾਹੀਦੀ ਹੈ ਤੇ work permit ਮਿਲ ਜਾਊਗਾ। LMI apply ਕਰਨ ਦਾ ਮਤਲਬ ਇਹ ਹੁੰਦਾ ਕਿ ਤੁਹਾਨੂੰ ਪਹਿਲਾਂ advertise ਕਰਨਾ ਪੈਂਦਾ within Canada. You have to explain to the Canadian authorities why do I need a person ਜੋ ਮੈਨੂੰ Canada 'ਚ ਨਹੀਂ ਮਿਲ ਰਿਹਾ। How hard can it be for a barber shop to find a barber living in Canada to do this job? ਅਗਰ ਉਹਨਾਂ ਨੂੰ ਤੁਹਾਡੇ skilled ਜੋ ਤੁਹਾਡੇ ਕੋਲ ਕੋਈ special skills ਹੈਗੇ ਨੇ ਉਹ Canada 'ਚ ਨਹੀਂ ਮਿਲ ਰਹੇ, that is something that you use to get your LMI approved and then go on to get a work permit in the later stages. Can I get study visa with 5.5 bands? Yes. If you are a grade 12, ਤੁਸੀਂ 12ਵੀਂ ਕੀਤੀ ਹੋਈ ਆ, US ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਈਵਨ ਕੈਨੇਡਾ ਵਿੱਚ ਵੀ ਅਗਰ ਤੁਹਾਡੇ ਇੱਕ ਦੇ ਮੋਡਿਊਲ 5.5 ਆ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਤੁਹਾਡੀ ਐਜੂਕੇਸ਼ਨ ਕੀ ਹੈਗੀ ਆ ਉਹ ਬਹੁਤ ਮੈਟਰ ਕਰਦਾ ਹੈ। ਅਗਰ ਤੁਸੀਂ ਆਲਰੇਡੀ ਬੈਚਲਰਸ ਕਰ ਚੁੱਕੇ ਹੋ ਤਾਂ ਆਫ ਕੋਰਸ ਕੈਨੇਡਾ ਵਾਸਤੇ 5.5 ਬੈਂਡਸ ਬਹੁਤ ਘੱਟ ਨੇ ਤੇ ਤੁਹਾਡੇ ਵੀਜ਼ਾ ਲੱਗਣ ਦੇ ਚਾਂਸਸ ਉਨੇ ਹੀ ਜ਼ਿਆਦਾ ਘੱਟ ਜਾਂਦੇ ਨੇ। So I would need more information regarding this to advise you on this. Akashdeep Kogal, sir, which program is best in PNP for health workers? See, health workers, are you talking about nurses? Are you talking about doctors? Nurses, if you're talking about nurses, I would say Nova Scotia is really good for you guys right now. Not Saskatchewan. BC has a program going on for you.
Alberta has a program going on for you guys. Manitoba ਦੇ ਵਿੱਚ ਵੀ program ਚੱਲਦਾ ਪਿਆ. So there are a few programs going on for you guys. If you're a nurse, if you're a doctor, then New Brunswick ਨੇ ਪਿੱਛੇ program ਕੱਢਿਆ ਸੀਗਾ for doctors. That would be a good program for a doctor to look into. But again, health workers, what kind of health worker are you? I'll need more details to answer properly on this. I'm sorry, I'm not that handy with the computers. It's taking me some time to come up with the to choosing the ਜਿਹੜੇ questions ਆ ਰਹੇ ਉਹਨਾਂ ਨੂੰ click ਕਰਕੇ pick ਕਰਨ ਤੇ. So ਉਹਦੇ ਵਾਸਤੇ ਥੋੜਾ ਜਿਹਾ ਮੈਂ ਟਾਈਮ ਲੈ ਰਿਹਾ. ਸੰਦੀਪ ਸਿੰਘ ਉਸ ਚੀਜ਼ 'ਚ ਬਹੁਤ ਵਧੀਆ ਨੇ. ਉਹਨਾਂ ਨੂੰ ਪੂਰਾ ਪ੍ਰੋਪਰ ਪਤਾ ਹੈ ਕਿਵੇਂ ਕਿਵੇਂ ਕਰਨਾ. So just stay with me here. Sir, I completed postgraduate in geography and 3 years, 7 months teaching experience, IELTS score, study visa या USA किस country ਲਈ eligible ਹਾਂ. I would advise you कि ਤੁਸੀਂ USA ਵਾਸਤੇ ਜਾਓ because ਤੁਹਾਡਾ IELTS ਜਿਹੜਾ ਸਕੋਰ ਹੈਗਾ ਆ ਕੈਨੇਡਾ ਵਾਸਤੇ ਘੱਟ ਪੈ ਜਾਊਗਾ. So a better place for you should be USA. If I would really recommend you ਕਿ ਤੁਸੀਂ ਸਾਨੂੰ ਇੱਕ ਵਾਰੀ ਕੰਟੈਕਟ ਕਰੋ. Let's look into the options ਕਿ ਤੁਹਾਡੇ ਲਈ USA ਵਾਸਤੇ ਕੀ options ਹੈ and then we go on from there. That would be a better option for you. So whenever you apply for work permit, there is no specific IELTS requirement. IELTS ਤੁਸੀਂ ਇਸ ਲਈ ਕਰਦੇ ਹੋ ਕਿ ਆਫਿਸਰ ਨੂੰ ਇਹ ਪਤਾ ਚੱਲ ਜਾਏ ਕਿ ਤੁਹਾਡੇ ਕੋਲ ਜਿਹੜਾ ਕਲਾਇੰਟ ਆਇਆ ਤੁਹਾਨੂੰ ਉਹਦੀ ਗੱਲ ਸਮਝ ਆ ਜਾਊਗੀ, ਤੁਸੀਂ ਆਪਣੀ ਗੱਲ ਸਮਝਾ ਸਕਦੇ ਹੋ. So even if you have 5 bands and you can understand what they're saying, you should be good to go. ਤੁਹਾਨੂੰ problem ਨਹੀਂ ਆਊਗੀ. Any program for nurses or for PR or PNP, I recently visited Mohali office and they said to wait for no program for nurses except study visa. So Gagan ji, depends कि ਤੁਹਾਡੇ ਕੋਲ ਕਿੰਨੀ ਦੇਰ ਦਾ ਐਕਸਪੀਰੀਅੰਸ ਹੈਗਾ. ਅਗਰ ਤੁਹਾਡਾ ਐਕਸਪੀਰੀਅੰਸ ਦੇ ਨਾਲ ਪੁਆਇੰਟਸ ਪੂਰੇ ਨਹੀਂ ਹੋ ਰਹੇ ਹੋਣਗੇ, then yes, ਤੁਹਾਡੇ ਲਈ ਬੈਸਟ ਜਿਹੜਾ ਪ੍ਰੋਗਰਾਮ ਹੋਊਗਾ ਉਹ ਸਟੱਡੀ ਵੀਜ਼ਾ ਹੀ ਹੋਊਗਾ. But yes, there is Nova Scotia PNP ਚੱਲ ਰਹੀ ਆ ਜਿਹਦੇ ਵਿੱਚ ਆਪਾਂ ਨਰਸਿਸ ਪਿਕ ਹੋ ਰਹੇ ਨੇ. ਅਗਰ ਤੁਹਾਡੇ ਕੋਲ 4-5 ਸਾਲ ਦਾ ਐਕਸਪੀਰੀਅੰਸ ਹੈਗਾ, ਤੁਸੀਂ IELTS ਦੇ ਵਿੱਚ ਵਧੀਆ ਸਕੋਰ ਕਰ ਸਕਦੇ ਹੋ. ਉਹਦੇ ਚ ਇਨ ਡਿਮਾਂਡ ਲਿਸਟ ਦੇ ਵਿੱਚ ਤੁਸੀਂ ਆਉਂਦੇ ਹੋ ਐਂਡ ਜਦੋਂ ਵੀ ਡਰਾਅ ਨਿਕਲਦਾ ਅਗਰ ਉਹਦੇ ਚੋਂ ਨਰਸਿਸ ਪਿਕ ਕਰਨਗੇ, you would be a good candidate for that. Every Saturday, I listen to these webinars just to know something new about immigration. I must say, I never always new informative, very comprehensive sessions. Really, I strongly recommend this one. Thank you so much, Maninder ji. Thank you so much. Thank you, Karanveer Rana ji. Thank you so much, ji. Thank you, Chetan sir. Thank you. Now I'm going to continue with the topic that we kept today, which was refusals. What are the concerns that immigration officer looks into when he gets an application in front of him? ਤੁਸੀਂ ਅਪਲਾਈ ਕਰ ਰਹੇ ਹੈਗੇ ਹੋ for any application. ਹਰ ਇੱਕ ਟੈਂਪਰੇਰੀ ਰੈਜ਼ੀਡੈਂਟ ਦੀ ਜਿਹੜੀ ਫਾਈਲ ਆ ਉਹਦੇ ਚ ਹਰੇਕ ਚੀਜ਼ ਥੋੜੀਆਂ ਚੀਜ਼ਾਂ ਦੇਖੀਆਂ ਜਾਂਦੀਆਂ. ਵਿਜ਼ਟਰ ਹੋ ਜੇ, ਸਟੱਡੀ ਹੋ ਜੇ, ਵਰਕ ਪਰਮਿਟ ਹੋ ਜੇ, ਕਿ ਤੁਸੀਂ ਕੈਨੇਡਾ ਕਰਨ ਕੀ ਆ ਰਹੇ ਹੋ. ਵਿਜ਼ਟਰ ਦੇ ਰੂਪ ਚ ਆ ਰਹੇ ਹੋ ਤੇ ਵਿਜ਼ਿਟ ਤੁਸੀਂ ਫੈਮਿਲੀ ਮੈਂਬਰ ਨੂੰ ਕਰਨ ਆ ਰਹੇ ਹੋ, ਤੁਸੀਂ ਹੋਟਲ ਚ ਰਹਿ ਕੇ ਕਰਨ ਆ ਰਹੇ ਹੋ, ਤੁਸੀਂ ਬਿਜ਼ਨਸ ਵਿਜ਼ਟਰ ਹੋ. what is the main reason behind your visit? If you say ਕਿ ਮੈਂ ਫੈਮਿਲੀ ਮੈਂਬਰ ਨੂੰ ਵਿਜ਼ਿਟ ਕਰਨ ਆ ਰਿਹਾ, who is the family member? ਤੁਹਾਨੂੰ ਕਿੰਨੇ ਟਾਈਮ ਤੋਂ ਜਾਣਦੇ ਨੇ, ਤੁਹਾਡਾ ਉਹਨਾਂ ਨਾਲ ਕਿੰਨਾ ਕੁ ਰਿਲੇਸ਼ਨ ਹੈਗਾ. Is it a close family member? Is it a far family member? If it's a friend, how close is the friend to you? ਜਿਹੜਾ ਤੁਹਾਨੂੰ ਇਨਵਾਈਟ ਭੇਜ ਰਿਹਾ, ਕੀ ਉਹਨਾਂ ਦੇ ਲਾਈਫ ਵਿੱਚ ਕੁਝ ਇਹੋ ਜਿਹਾ ਐਕਸਾਈਟਿੰਗ ਹੋਇਆ ਹੈ ਜਿਸ ਕਰਕੇ ਉਹ ਤੁਹਾਨੂੰ ਬੁਲਾਉਣਾ ਚਾਹ ਰਹੇ ਨੇ. If you can answer all this, you're a good candidate for visitor visa, I would say, and ਤੁਹਾਡਾ ਅਪਰੂਵਲ ਵੀ ਆ ਸਕਦੀ ਆ. If you are a good candidate but ਤੁਹਾਡੇ ਕੋਲ ਫਾਈਨੈਂਸ਼ੀਅਲੀ ਪ੍ਰੂਵ ਕਰਨ ਨੂੰ ਆਪਣੇ ਆਪ ਨੂੰ ਨਹੀਂ ਹੈਗਾ, even if you're applying for something as basic as super visa, ਤੁਸੀਂ ਪਰਮਨੈਂਟ ਰੈਜ਼ੀਡੈਂਟ ਹੈਗੇ ਹੋ, ਤੁਸੀਂ ਆਪਣੇ ਪੇਰੈਂਟਸ ਨੂੰ ਬੁਲਾ ਰਹੇ ਹੋ, ਪਰ ਤੁਹਾਡੇ ਪੇਰੈਂਟਸ ਕੋਲ ਅਕਾਊਂਟ ਦੇ ਵਿੱਚ ਉੱਥੇ ਫੰਡਸ ਬਿਲਕੁਲ ਹੀ ਨਹੀਂ ਹੈਗੇ, ਈਵਨ ਦੋ ਤੁਸੀਂ ਉਹਨਾਂ ਨੂੰ ਇਹ ਦੱਸ ਰਹੇ ਹੋ ਕਿ ਆਈ ਵਿਲ ਬੀ ਦਾ ਵਨ ਜਿਹਨੇ ਸਾਰਾ ਮੈਨੇਜ ਕਰਨਾ ਹੈ ਫੰਡ ਨੂੰ. ਸਟਿਲ ਇਮੀਗ੍ਰੇਸ਼ਨ ਵਾਂਟਸ ਟੂ ਨੋ ਕਿ ਅਗਰ ਉਹਨਾਂ ਨੇ ਆਪਣੇ ਵੱਲੋਂ ਵੀ ਟਰੈਵਲ ਕਰਕੇ ਆਉਣਾ ਪੈ ਗਿਆ, ਕੱਲ ਉਹਨਾਂ ਨੂੰ ਇੱਥੋਂ ਟਰੈਵਲ ਕਰਕੇ ਵਾਪਸ ਜਾਣਾ ਪੈ ਗਿਆ, ਵਿਲ ਦੇ ਹੈਵ ਇਨਫ ਫੰਡਸ ਕਿ ਉਹ ਆਪਣਾ ਖੁਦ ਦਾ ਖਰਚਾ ਚੱਕ ਪਾਉਣਗੇ. ਅਗਰ ਉਹ ਨਹੀਂ ਚੱਕ ਸਕਦੇ, ਦੈਟ ਮੀਨਸ ਕਿ ਉਹ ਫਾਈਨੈਂਸ਼ੀਅਲੀ ਸਟੇਬਲ ਨਹੀਂ ਹੈਗੇ ਤੇ ਉਹ ਆਪਣੇ ਆਪ ਨੂੰ ਕੈਨੇਡਾ 'ਚ ਨਹੀਂ properly settle kar paange for the period of time jitne der ਉਹਨਾਂ ਨੇ ਆਣਾ. Even if that's a visit of only 2 weeks, you still have to prove I have enough financials. Will this person leave Canada at the end of the stay?
दैट मीनस कि अगर तुसी लिखिਆ है कि मैं 15 दिन ਲਈ ਆ ਰਿਹਾ ਬਟ ਤੁਹਾਡਾ ਪਲਾਨਸ ਜਿਹੜੇ ਤੁਸੀਂ ਲਿਖ ਕੇ ਭੇਜਿਆ ਤੁਸੀਂ ਲਿਖ ਕੇ ਭੇਜਿਆ ਮੈਂ ਕੈਨੇਡਾ ਐਂਟਰ ਹੋ ਕੇ ਪਹਿਲਾਂ ਬ੍ਰੈਂਪਟਨ ਜਾਣਾ ਹੈ ਬ੍ਰੈਂਪਟਨ 2-3 ਦਿਨ ਰਹਿਣ ਤੋਂ ਬਾਅਦ ਚੋਂ ਮੇਰੀ ਫੈਮਿਲੀ ਥੋੜੀ ਮੌਂਟਰੀਅਲ ਚ ਹੈਗੀ ਹੈ ਮੈਂ ਉਹਨਾਂ ਨੂੰ ਵੀ ਮਿਲੂੰਗਾ ਮੌਂਟਰੀਅਲ ਮੈਂ ਥੋੜਾ ਟਾਈਮ ਸਪੈਂਡ ਕਰਨ ਤੋਂ ਬਾਅਦ BC ਜਾਊਂਗਾ BC ਚ ਆਪਣੇ ਫੈਮਿਲੀ ਫਰੈਂਡਸ ਤੇ ਉਹਨਾਂ ਨੂੰ ਮਿਲਣ ਤੋਂ ਬਾਅਦ ਚੋਂ ਐਲਬਰਟਾ ਤੋਂ ਵਾਪਸ ਬ੍ਰੈਂਪਟਨ ਆ ਕੇ ਮੈਂ ਫਲਾਈਟ ਲਵਾਂਗਾ for a person who's staying in Canada and doing all the calculations, he'll be very concerned ਕਿ 15 ਦਿਨ ਦੇ ਵਾਸਤੇ ਤੁਸੀਂ ਕੈਨੇਡਾ ਆਣਾ ਚਾਹੁੰਦੇ ਹੋ ਪਰ ਤੁਸੀਂ 5 ਜਗ੍ਹਾ ਗਿਣਾਤੀਆਂ ਅਤੇ ਹਰੇਕ ਜਗ੍ਹਾ ਵਿੱਚ ਇੰਨਾ ਕੁਛਾ ਕਰਨ ਨੂੰ ਕਿ ਤੁਹਾਡੇ ਐਟਲੀਸਟ 3-4 ਮਹੀਨੇ ਲੱਗ ਜਾਣਗੇ ਇਹ ਸਾਰੀਆਂ ਜਗ੍ਹਾ ਨੂੰ ਪ੍ਰੋਪਰਲੀ ਵਿਜ਼ਿਟ ਕਰਕੇ ਵਾਪਸ ਆਉਣ ਨੂੰ how are you going to finish everything in 15 days ਹੁਣ ਤੁਸੀਂ ਹਰੇਕ ਜਗ੍ਹਾ ਜਿੱਥੇ ਇੰਨਾ ਪੈਸਾ ਲਗਾ ਕੇ ਕੈਨੇਡਾ ਐਂਡ ਆਪਣੀਆਂ ਟਿਕਟਸ ਜੋ ਕਿ ਅੱਜ ਦੀ ਰੇਟ ਰਫਲੀ 1,50,000 ਰੁਪੀਸ ਦੇ ਆਸ-ਪਾਸ ਘੁੰਮਦੀਆਂ ਪਈਆਂ if you're spending that much money coming to Canada to visit ਤੇ ਤੁਸੀਂ ਹਰੇਕ ਜਗ੍ਹਾ 'ਚ ਹੱਥ ਲਗਾ ਕੇ ਤਾਂ ਨਿਕਲੋਗੇ ਨਹੀਂ you will stay there you will spend time with that family you will try to visit few places ਜਿਹੜੀਆਂ ਉੱਥੇ ਦੀਆਂ exciting places ਹੈਗੀਆਂ maybe it be Niagara Falls or downtown Toronto Jasper any place so you'll actually spend some time in that area ਤੁਸੀਂ ਉੱਥੇ ਥੋੜੀ ਦੇਰ ਘੁੰਮੋਗੇ how do you prove ਮਤਲਬ how do you explain yourself ਕਿ ਤੁਸੀਂ 15 ਦਿਨ ਚ ਇੰਨਾ ਕੁਝ ਕਰੋਗੇ so keep it to a limit ਕਿ ਲੱਗੇ ਕਿ ਇਹ ਬੰਦਾ ਇੰਨੇ ਦੇਰ ਚ ਇਹ ਚੀਜ਼ ਕਰ ਸਕਦਾ ਹੈ only then you would be a good candidate for this thing if not then there is a concern that ਇਹ ਬੰਦੇ ਨੇ ਸ਼ਾਇਦ ਉੱਥੇ ਆ ਕੇ ਜਿਆਦਾ ਜੌਬ ਲੱਭਣੀ ਆ ਅਗਰ ਉਹ ਅਨਮੈਰਿਡ ਹੈ ਤਾਂ ਸ਼ਾਇਦ ਵਿਆਹ ਕਰਾਉਣ ਦੀ ਟਰਾਈ ਕਰੂਗਾ ਤੇ he's not going to be genuinely looking to come back to India and ਇੱਕ ਵਾਰੀ ਉੱਥੇ ਪਹੁੰਚਣ ਦੀ ਟਰਾਈ ਕਰ ਰਿਹਾ ਪਹੁੰਚ ਕੇ ਇਹਨੇ ਨਹੀਂ ਮੁੜਨਾ and if that's the concern you will not be a good candidate for this ਤੁਹਾਡੇ ਉੱਪਰ ਕੋਈ criminal charges ਨਾ ਹੋਣ ਤੁਸੀਂ medically inadmissible ਨਾ ਹੋਵੋ these are some of the other concerns that immigration officers have to look into ਕਿ ਅਗਰ ਤੁਹਾਡੇ ਤੇ ਹੈਗੇ then you might not even get a visa because they are concerned ਕਿ ਇਹ ਬੰਦਾ ਜਿਹੜਾ ਹੈਗਾ ਇੱਥੇ ਆ ਕੇ ਕੁਝ ਗਲਤ ਨਾ ਕਰੇ right so we'll have to make sure that we keep all this in mind when we are applying for our status in Canada. I would really like to inform you one more thing. ਜਦੋਂ ਆਪਾਂ work permit apply ਕਰਦੇ ਹੈਗੇ ਆ ਤੇ ਉੱਥੇ ਲਿਖਿਆ ਆਂਦਾ ਅੰਡਰ ਸੈਕਸ਼ਨ 206 and 208 ਇਹ ਬੰਦਾ ਕੁਆਲੀਫਾਈ ਨਹੀਂ ਕੀਤਾ ਸੀ ਜਾਂ ਸੈਕਸ਼ਨ 204 205 ਦੇ ਅੰਡਰ ਉਹਨੇ ਨਹੀਂ ਕੀਤਾ ਸੀਗਾ it's basically just that ਅਗਰ 204 205 ਦੇ ਵਿੱਚ ਨਹੀਂ ਕੀਤਾ ਸੀਗਾ ਤੇ that means ਕਿ ਤੁਹਾਡੀ ਜਿਹੜੇ ਸਪਾਊਸ ਦੀ ਆਫਰ ਆਫ ਏਮਪਲੋਇਮੈਂਟ ਆ ਜਾਂ ਜਿਹੜਾ ਤੁਹਾਨੂੰ LMI ਦੇ ਬੇਸ ਤੇ ਆਫਰ ਆਫ ਏਮਪਲੋਇਮੈਂਟ ਮਿਲੀ ਆ that is not up to the grade ਉਹ ਜਿਸ ਲੈਵਲ ਤੱਕ ਦੀ ਹੋਣੀ ਚਾਹੀਦੀ ਸੀਗੀ ਉਹ ਨਹੀਂ ਹੈਗੀ so you had experience if you're talking about LMI ਕਿ ਤੁਸੀਂ ਪਹਿਲਾਂ as a office administrator ਕੰਮ ਕਰਦੇ ਰਹੇ ਸੀ ਪਰ ਤੁਹਾਨੂੰ ਉਹਨਾਂ ਨੇ ਜਿਹੜੀ LMI ਪ੍ਰੋਵਾਈਡ ਕੀਤੀ ਆ ਉਹ ਬੇਕਰ ਦੀ ਕੀਤੀ ਆ how do you explain yourself ਕਿ ਤੁਸੀਂ being an office administrator ਅੱਜ baker ਬਣ ਗਏ ਹੋ right so that's a genuine concern that anyone would have so if the job offer that you get is not related to the experience that you have do you deserve that job if you feel that you do not deserve this job how are you going to convince an immigration officer that I deserve to come to Canada and apply for PR under these circumstances need to make sure that we keep that in mind when we apply. Let me look into some more questions and then we'll start from there. So we applied for caregiver from you in 2020. We have also received AOR letter in May 21. Can you tell me what is the next step? The next step is ਤੁਹਾਡੇ ਅਗਰ ਬਾਇਓਮੈਟ੍ਰਿਕਸ ਨਹੀਂ ਹੋਏ ਹਲੇ ਤੁਹਾਡੇ ਬਾਇਓਮੈਟ੍ਰਿਕ ਰਿਕੁਐਸਟ ਆਊਗੀ ਅਗਰ ਸਾਲ ਹੋ ਚੁੱਕਾ ਹੈ ਤੇ ਸ਼ਾਇਦ ਮੈਡੀਕਲਸ ਫਿਰ ਤੋਂ ਮੰਗੇ ਜਾਣ ਤੁਹਾਡੇ ਤੋਂ then you will get a work permit you will come to Canada and then 2 ਸਾਲ ਕੰਮ ਕਰਨ ਤੋਂ ਬਾਅਦ ਚੋਂ you will go on and get your PR. Good luck. So I want to know non-SDS file liquid funds are necessary. So any study file that you apply ਅਗਰ ਉਹ ਤੁਸੀਂ SDS ਅਪਲਾਈ ਕਰ ਰਹੇ ਹੋ ਭਾਵੇਂ ਨੋਨ SDS ਅਪਲਾਈ ਕਰ ਰਹੇ ਹੋ ਅਗਰ even SDS ਦੇ ਵਿੱਚ ਵੀ ਰਿਫਿਊਜ਼ਲ ਆ ਜਾਂਦੀ ਹੁੰਦੀ ਹੈ ਕਿ we do not think ਤੁਹਾਡੇ ਕੋਲ ਇਨਫ ਫਾਈਨੈਂਸ਼ੀਅਲੀ ਸਟੇਬਿਲਿਟੀ ਹੈਗੀ ਆ ਅਪਲਾਈ ਕਰਨ ਨੂੰ ਸੋ ਹਮੇਸ਼ਾ ਟਰਾਈ ਕਰੋ ਕਿ ਆਪਣੇ ਫੰਡਸ ਪ੍ਰੂਵ ਕਰੋ ਨੋਨ SDS ਦੇ ਵਿੱਚ ਤਾਂ 100% ਦਿਖਾਣੇ ਹੀ ਚਾਹੀਦੇ ਨੇ ਕਿ ਤੁਹਾਡੇ ਕੋਲ ਆਪਣੀ ਫੀਸ ਭਰਨ ਦੇ ਪੈਸੇ ਹੈਗੇ ਆ
ਤੁਹਾਨੂੰ GIC ਤੁਸੀਂ ਨਹੀਂ ਭਰੀ ਆ ਤੇ ਤੁਹਾਡੇ ਕੋਲ ਅਕਾਊਂਟ ਦੇ ਵਿੱਚ ਹੁਣ ਰਫਲੀ $20,000 ਪਿਆ ਆ। That means you have enough funds ਕਿ ਤੁਸੀਂ ਅਗਰ ਕੈਨੇਡਾ ਆਉਂਦੇ ਹੋ ਤੁਸੀਂ ਆਪਣੇ ਆਪ ਨੂੰ ਮੇਨਟੇਨ ਕਰ ਲਓਗੇ ਇੱਥੇ। ਸੋ ਐਨੀ ਐਪਲੀਕੇਸ਼ਨ ਯੂ ਅਪਲਾਈ ਫॉर ਸਟੂਡੈਂਟ ਹਮੇਸ਼ਾ ਟਰਾਈ ਕਰਨੀ ਚਾਹੀਦੀ ਹੁੰਦੀ ਹੈ ਕਿ ਮੈਂ ਫੰਡਸ ਨੂੰ ਦਿਖਾਵਾਂ। ਆਕਾਸ਼ਦੀਪ ਜੀ ਤੁਹਾਡੇ ਕੋਲ ਕਿੰਨਾ ਆਈਲੈਟਸ ਦਾ ਕੀ ਸਕੋਰ ਹੈਗਾ ਤੁਹਾਡਾ? You might be eligible for PNP because you have 6 years, but then ਤੁਹਾਡੀ GNM nursing ਆ, ਤੁਹਾਡੀ BSc nursing ਆ, I'm not sure. So the best would be if you can drop in all these documents to the office and then we can review them. My educational background. Can I get study permit visa with 5.5? And if they can, you help me. I'm not sure ਕਿ ਤੁਸੀਂ +2 ਕੀਤੀ ਹੋਈ ਹੈ ਕਿ ਉਸ ਤੋਂ ਬਾਅਦ ਕੀ ਕੀਤਾ ਹੋਇਆ। Please reach out to our office and we'll try ਕਿ ਆਪਾਂ ਤੁਹਾਨੂੰ ਕੀ ਗਾਈਡ ਕਰ ਸਕਦੇ ਹਾਂ। Nana Taneja ji, hello, how are you doing? I hope you're having a good time today. Okay, so before we wind up today's session, I would just like to say that ਜਿੰਨਾ ਵੀ ਜਿਹੜੇ ਵੀ ਬੰਦੇ ਨੂੰ ਪਹਿਲਾਂ ਕਦੀ refusal ਆਈ ਹੋਈ ਆ, that does not mean that you do not qualify to apply again. That just means that you have to take more precautions. You'll have to make sure ki how and when would be the right time for you to apply. What was missing in your previous file? How and when and what should you add to that file to make sure you become a good candidate and you get the approval that you were looking for. Does not matter what the refusal was. If it was something that you can still fight, you can still get the visa and you can still come to Canada. I'll end the webinar here for today. It was really nice being here. It was really nice talking to everyone today. I hope the session was as fruitful as all the other webinars that we have. If you have any other concerns, you have our contact numbers with you. Reach out to us, reach our offices, and we'll be more than happy to assist you, guide you, and help you get your dreams come true. Thank you so much. Take care. Sat Shri Akal.